भरावो फतेह सांझ पाउने वाहगुरु जी का खालसा वाहगुरु जी की फतेह। सो नरमे के काश्तकारी ढंगा के संबंध के जो आप जानकारी शुरू करते हैं तो इस बारी नरमे के किसानों का सब तो पहला जोड़ा सवाल हों है गुलाबी सुंडी के जिदे आप जो विनाश पिछली बारी गुलाबी सुंडी ने करा वो आप हूँ तक जूझ रहे हैं। सो ये आप नरमे की बिजाई तो पहला जे अगाऊ प्रबंध तुम्हें दसी दे अगाऊ प्रबंधन एक नव प्रबंध जुड़ गया कि तुहाडे खेतों के जिहड़ियां छटियां पईयां ओ उन्हां नूं आपां झाड़ के जिहड़ी रहिंद खूंद नालों कोई अणखड़े टींडे रह जांदे आ उन्हां नूं जां तां दब दईए जां उन्हां नूं कट्ठे करके जिहड़ा कोई अपने नरमे दे छौर जां उहनूं आपां कुन्नू कह लईए ते थल्ले दो पंडां तिन पंडां जिहड़ी रहिंद खूंद बच जांदी आ झाड़न तों बाद उहनूं आपां अग ला के साड़ दईए। सो ओह तुसीं पिछले एक महीने तो अखबारों के भी पढ़ रहे हैं कि खेतीबाड़ी विभाग गुलाबी सुंडी लैके पिंडो पिंड तुरिया ज पब्बा भार वो एक बहुत अहम चीज़ आ। सो साढ़े कहते तकरीबन तक 80% वागू किसानों ने आपके खेतों के छटिया के छौर जोड़े आड़ के आपदे पिंड लै गए तो जोड़े किसान भरावान ने नरमे दटियां नहीं झाड़ियाँ उन्होंने बेनती आ कि ये बारे मैं थोड़ी जी चर्चा ही करूँगा क्योंकि मेरे तो बाद डॉक्टर सतनाम सिंह का कीड़िया ही लैक्चर आ। सो जी गुलाबी सुंडी वो तो अणखड़े टींडे के वड़ के गांह वड़ेवें बैठी आ तो खोल के भी असं विखाने कि गांह वड़ेवें बैठी आ जदों हूँ तापमान का वाधा होना होया वा तापमान का वाधा हूँ उन्हें प्यूपे की पहला आंडे तो बाद सुंडी सुंडी तो बाद प्यूपा बना जिन्हों कोआ कहते हैं कोआ बन के 6 to 7 दिनों के उदू बाद अडल्ट जिन्हों भुमक्कड़ तितली कहिंदे आ वह बन के उड जाना। सो जिहड़ी हुण तुसीं छटियां झाड़ोगे मान लो उहनां दे विच्चों जे अडल्ट बन के उड भी गए तो वह जिहड़ी पापूलेशन उड्डे हुए अडल्टां दी आ उहनूं असीं सुईसाइडल एमरजेंस दे नां नाल जिहड़ी साइंटिफिक टर्म दिंदे आ कि इह जिहड़ा कीड़ा वो स्पैसीफिक कल्ले नरमे जां भिंडी दी फसल दा मालवेसी फैमिली दा कीड़ा ही आ साइंटिस्ट साहब ते इहनू जदों आपदे खाण वाला भोजन ना मिलिया तां अडल्ट दी जिहड़ी उम्र हैगी आ वह वध तों वध 14 दिन तक हुंदी आ उन्नी उम्र भोग के इहने वह मर जाणा खत्म हो जाणा। ते जदों आपां नरमे दी बिजाई कर ली तुसीं सारे जाणदे आ कि 2 महीनियां बाद फलाका आउणा उदों तक जिहड़ा अडल्ट उड गया वह मर जूगा। अपना मकसद है इहदी पहली जनरेशन नूं कंट्रोल करना। सो असीं जिहड़ा वह फार्मर टू फार्मर 1-to-1 तो डोर टू डोर भी इस चीज़ की जी कंपेन चलाई भी आ। सो थोड़ी जी जिमें हासोहानी गल आ अपने जेडे मंच संचालक डॉक्टर गुरमिंदर सिंह बराड़ इन्हां दे पिंड असीं गए तो मैं ते अपना मेरे नाल सब इंस्पैक्टर सरपण सिंह असीं वो जौन वाले दे अड्डे दे मगरले पासे छटियां दा कुन्नू लग्गिया असीं उत्थे वेखदे फिरीए भी बाई किहदा यार इह तो नाल ही ताश खेडण वाले बंदे जिहड़े थोड़े जे तमाशगीन हुंदे आ ते बंदा उठ के आया कहिंदा असीं हिसाब लाई जांदे आ वी बिल्ले मार होणगे जिहड़े छटियां कोले फिरदे आ। सो यह बेनती आ कि वह असी ता ही छटियां कोले धुप्पे तुरे फिरदे आ कि यह बहुत अहम आ अपना छटियां झाड़ के वो जिहड़ा कुन्नू नूं आपदे घरां दे विच पिंड दे विच लै जाणा। पिछली बारी ये तुसीं साफ देखिया कि खेत तो खेत बड़ा वेरी करिया एक खेत दे विच जे गुलाबी सुंडी का हमला सीगा ते नाल कोई 10 किले छड के खेत दे विच अगली चोणी दे विच गुलाबी सुंडी का हमला आया जां बहुत घट आया इवें पिंड तो पिंड बहुत वेरी करिया। सो जे तुहाडे खेत दे विच छटियां दे जिहड़े छौर आ वह पए रहणगे तां उत्थे पहले फलाके दे विच ही हमला आ जाणा ते उहनूं कंट्रोल करना बहुत औखा अपने कोले। सो यह बेनती तो बाद जिहड़ा हैगा आपां अगे चलदे आ खेत की तैयारी। सो खेत की तैयारी दे विच सब तो पहलां बीज की चोण करो बीज दीआं जिहड़ीआं वो सिफारिश कीतीआं गईआं वरायटियां की लिस्ट असीं WhatsApp राहीं ग्रुपां ते भी अखबार राहीं भी ते साडे कोले मंच ते भी हैगी आ उहदे जो तुसीं चोण करनी आ घट समां लैण वाली वरायटी की अर्ली मच्योरिंग जिहदा अगेता फलाका आउंदा वह किस्म की चोण करनी आ जिहदे विच तुहाडे खेतां दे विच राशी 773 मशहूर वरायटी आ ते इह भारेवान की वरायटी आ। BT काटन दे विच इक चीज़ तुसीं ध्यान दिया जाओ कि BT काटन जिहड़ा वह चंगे खेत ते चंगी खुराक लैण वाली वरायटी आ जिवें इह तुहाडा जिहड़ा हैगा BT वरायटी दा कंपेयर तुसीं कर सकदे हां जिवें तुहाडी घरां दे विच पशु रखे हुए जिहड़ी HF गां वह केयर भी वध पालदी आउटपुट भी वध दिंदी ते खुराक भी चंगी मंगदी आ। इस तरहां BT काटन इहनूं खेत भी चंगा चाहीदा खुराक भी चंगी चाहीदी आ। खे अपना पहलां तुसीं किस्म की चोण करके चंगा बीज बाज़ार तों लै के वह हुणे आपदे कोले रख लो।
ਇਦੋਂ ਬਾਅਦ ਆਪਣਾ ਆ ਜਾਂਦਾ ਖੇਤ ਦੀ ਤਿਆਰੀ। ਖੇਤ ਦੀ ਤਿਆਰੀ ਦੇ ਵਿੱਚ ਕਣਕ ਦੀ ਤੂੜੀ ਬਣਾ ਕੇ ਆਪਾਂ ਸੁੱਕਾ ਖੇਤ ਵਾਹੁਣਾ ਨਰਮੇ ਵਾਲਾ, ਪਾਣੀ ਨਹੀਂ ਲਾਉਣਾ, ਸੁੱਕਾ ਖੇਤ ਵਾਹੁਣਾ। ਹੋ ਸਕੇ ਤਾਂ ਤਹਿ ਤੋੜ ਹਲ ਦੇ ਨਾਲ ਖੇਤ ਵਾਹੋ, ਜਿਹਨੂੰ ਸੱਬਲ ਵਾਲੇ ਹਲ ਕਹਿੰਦੇ ਆ, ਜਾਂ ਤੁਹਾਡੇ ਖੇਤ ਪਿੰਡਾਂ ਦੇ ਵਿੱਚ ਜਿਹਨੂੰ ਤੁਸੀਂ ਚੁੰਝੂ ਹਲ ਕਹਿੰਦੇ ਆ। ਜਦੋਂ ਆਪਾਂ 1 ਫੁੱਟ ਤੋਂ ਥੱਲੇ ਤਾਂ ਹੀ ਤਹਿ ਵਗ ਜਾਂਦੀ ਆ, ਉਹਦੇ ਨਾਲ ਨਰਮੇ ਦੀ ਜੜ ਡੂੰਘੀ ਜਾਂਦੀ ਆ। ਜੜ ਡੂੰਘੀ ਜਾਣ ਦੇ ਨਾਲ ਕੀ ਆ ਕਿ ਇੱਕ ਤਾਂ ਨਰਮੇ ਦਾ ਬੂਟਾ ਤੁਹਾਡਾ ਡਿੱਗਦਾ ਨੀਗਾ, ਅਤੇ ਦੂਜਾ ਖੁਰਾਕੀ ਤੱਤ ਥੱਲੇ ਵਾਲੀਆਂ ਤਹਿਆਂ ਦੇ ਵਿੱਚੋਂ ਲੈ ਕੇ ਉਹ ਅਤੇ ਅਖੀਰ ਤੱਕ ਤੁਹਾਡਾ ਕਾਮਯਾਬ ਰਹਿੰਦਾ ਬੂਟਾ। ਸੋ ਡੂੰਘਾ ਵਾਹ ਕੇ ਅਤੇ ਅਸੀਂ ਜਿਵੇਂ ਸਾਡੇ ਮਾਣਯੋਗ ਚੀਫ ਸਾਹਿਬ ਨੇ ਮੀਟਿੰਗ ਕਰਕੇ ਫਿਰ ਬਿਜਾਈ ਜਿਹੜੀ ਨਰਮੇ ਦੀ ਆ ਉਹ ਬੀ ਟੀ ਡਰਿੱਲ ਨਾਲ ਕਰਨੀ ਆ। ਬੀ ਟੀ ਡਰਿੱਲ ਤੁਹਾ ਸਾਡੇ ਕੋਲ ਆਤਮਾ ਦੇ ਵਿੱਚ ਹੈਗੀ ਆ, ਬੜੇ ਨੋਮੀਨਲ ਕਿਰਾਏ ਨਾਲ ਤੁਹਾਨੂੰ ਦਿੱਤੀ ਜਾਊਗੀ। ਜੇ ਪਿੰਡਾਂ 'ਚ ਹੈਗੀ ਆ ਉਹਦੇ ਨਾਲ ਕਰ ਲਓ। ਸਪੇਸਿੰਗ ਜਿਹੜੀ ਆ ਉਹ 2.25 ਫੁੱਟ ਲਾਈਨ ਤੋਂ ਲੈਣ, ਅਤੇ ਜਦੋਂ ਆਪਾਂ ਪਹਿਲਾਂ ਪਾਣੀ ਲਾਉਣਾ ਉਸ ਟਾਈਮ 'ਤੇ ਬੂਟੇ ਤੋਂ ਬੂਟੇ ਦੀ ਜਿਹੜੀ ਸਪੇਸਿੰਗ ਆ ਤੁਹਾਡੀ ਜਿਹੜਾ ਵਕਫਾ ਹੈਗਾ ਫਾਸਲਾ ਉਹ 2.5 ਫੁੱਟ ਕਰ ਦੇਣਾ। ਅਤੇ ਨਾਲ ਹੀ ਇੱਕ ਚੀਜ਼ ਧਿਆਨ ਦੇਣੀ ਆ ਕਿ ਜਦੋਂ ਨਰਮੇ ਦੀ ਬਿਜਾਈ ਕਰਨ ਲੱਗੇ ਕੁਛ ਪੈਕਟਾਂ ਦੇ ਵਿੱਚ 4-6 ਦੇ ਲਿਫਾਫੇ ਲੈ ਕੇ 1-1 ਬੀ ਉਹਦੇ ਵਿੱਚ ਲਾ ਕੇ ਅਤੇ ਉਹ ਤੁਸੀਂ ਉਹ ਥਾਂ 'ਤੇ ਰੱਖਣਾ ਜਿੱਥੇ 5-6 ਘੰਟੇ ਧੁੱਪ ਆਉਂਦੀ ਹੋਵੇ, ਜਾਂ ਉਸੇ ਖੇਤ ਵਿੱਚ ਹੀ ਰੱਖ ਦਿਓ, ਛਾਵੇਂ ਨਹੀਂ ਰੱਖਣੇ। ਜਿਵੇਂ ਨਰਸਰੀ ਉਗਾਈ ਦੀ ਆ ਉਹ ਨਰਮੇ ਦੀ ਤੁਸੀਂ ਨਰਸਰੀ ਉਗਾ ਲੈਣੀ ਆ, ਉਸੇ ਖੇਤ ਦੀ ਮਿੱਟੀ ਅਤੇ ਅੱਧੀ ਰੂੜੀ, ਰੂੜੀ ਅੱਧੀ ਉਸੇ ਖੇਤ ਦੀ ਮਿੱਟੀ ਰੂੜੀ ਤਾਂ ਮਿਕਸ ਕਰਨੀ ਆ ਕਿ ਜਿਹੜੇ ਲਿਫਾਫਿਆਂ ਵਿੱਚ ਬੂਟੇ ਲੱਗੇ ਹੋਏ ਆ ਉਹਨਾਂ ਦੀ ਸਿਹਤ ਥੋੜ੍ਹੀ ਜਿਹੀ ਤਕੜੀ ਰਹੇ, ਕਿ ਜਦੋਂ ਆਪਾਂ ਖੇਤ ਦੇ ਵਿੱਚ ਲਾਉਂਦੇ ਹਾਂ ਉਹਨੂੰ ਟਰਾਂਸਪਲਾਂਟੇਸ਼ਨ ਸ਼ੌਕ ਨਾ ਲੱਗੇ। ਸੋ ਇਹ ਤਰੀਕੇ ਦੇ ਨਾਲ ਹੀ ਲਿਫਾਫਿਆਂ 'ਚ ਨਰਮਾ ਲਾ ਲੈਣਾ। ਜਦੋਂ ਪਹਿਲਾਂ ਪਾਣੀ ਲਾਉਣ ਲੱਗੇ, ਜਾਂ ਮੰਨ ਕੇ ਚੱਲੋ ਕਿ ਪਹਿਲਾਂ ਪਾਣੀ ਆਪਾਂ ਲੇਟ ਹੋ ਗਿਆ, ਸੰਨ 'ਚੋਂ ਵਰਖਾ ਪੈ ਗਈ, ਜੇ 3 ਹਫ਼ਤਿਆਂ ਬਾਅਦ ਵਰਖਾ ਪੈਂਦੀ ਆ ਤਾਂ ਆਪਾਂ ਜਿਹੜੇ ਆ ਲਿਫਾਫਿਆਂ ਦੇ ਵਿੱਚ ਆਪਣੇ ਨਰਮੇ ਦੇ ਬੂਟੇ ਆ ਉਹ 3 ਹਫ਼ਤਿਆਂ ਤੋਂ ਬਾਅਦ ਗੈਪ ਫਿਲਿੰਗ ਕਰ ਸਕਦੇ ਹਾਂ। ਜਿੱਥੇ 2.5 ਫੁੱਟ 'ਤੇ ਬੂਟਾ ਹੈਣੀਗਾ ਉੱਥੇ ਲਿਫਾਫਾ ਪਾੜ ਕੇ ਬੂਟਾ ਲਾ ਸਕਦੇ ਅਤੇ ਨਾਲ ਹੀ ਉਹਨੂੰ ਪਾਣੀ ਪਾ ਦੇਣਾ। ਇਸ ਤੋਂ ਅੱਗੇ ਆਪਣਾ ਆ ਗਿਆ ਖਾਦਾਂ ਦੇ ਸੰਬੰਧ ਦੇ ਵਿੱਚ ਖਾਦ ਪ੍ਰਬੰਧਨ। ਸੋ ਖਾਦ ਪ੍ਰਬੰਧਨ ਦੇ ਵਿੱਚ ਮੈਂ ਬੇਨਤੀ ਕਰੂੰਗਾ ਕਿ ਨਰਮੇ ਦੀ ਫਸਲ ਨੂੰ 90 ਕਿਲੋ ਯੂਰੀਆ ਸਿਫਾਰਸ਼ ਕਰੀਵੀ ਆ ਅਤੇ 27 ਕਿਲੋ ਮਿੱਟੀ ਪਰਖ ਦੇ ਆਧਾਰ 'ਤੇ ਜਿਵੇਂ ਡਾਕਟਰ ਕੁਲਵੰਤ ਸਿੰਘ ਨੇ ਦੱਸਿਆ ਤੁਹਾਨੂੰ ਫਾਸਫੋਰਸ ਖਾਦ, ਜਾਂ 1.5 ਗੱਟਾ ਸਿੰਗਲ ਸੁਪਰ ਫਾਸਫੇਟ ਖਾਦ, ਅਤੇ 20 ਕਿਲੋ ਇਹਨੂੰ ਮਿਊਰੇਟ ਆਫ ਪੋਟਾਸ਼। ਸੋ ਮਿਊਰੇਟ ਆਫ ਪੋਟਾਸ਼ ਜਿਹੜੀ ਆ ਉਹ ਮਿੱਟੀ ਪਰਖ ਦੇ ਆਧਾਰ 'ਤੇ ਆ, ਪਰੰਤੂ ਜਿਹੜਾ ਬੀ ਟੀ ਨਰਮਾ ਤੁਹਾਡਾ ਉਹ ਪੋਟਾਸ਼ ਜੇ 20 ਕਿਲੋ ਪਾਈ ਹੋਵੇ ਉਹਨੂੰ ਰਿਸਪੋਂਡ ਬਹੁਤ ਵਧੀਆ ਕਰਦਾ, ਕਿਉਂਕਿ ਇਹਨੂੰ ਪੋਟਾਸ਼ ਤੱਤ ਦੀ ਬਹੁਤ ਲੋੜ ਹੁੰਦੀ ਹੈ। ਅਤੇ 10 ਕਿਲੋ ਜਿੰਕ ਸਲਫੇਟ 21% ਵਾਲੀ ਆਪਣੇ ਕੋਲ ਹੈਪਟਾ ਹਾਈਡਰੇਟ, ਉਹਨੂੰ ਵੀ ਜਿਹੜਾ ਬੀ ਟੀ ਕੋਟਨ ਨੂੰ ਜਿੰਕ ਸਲਫੇਟ ਤੱਤ ਦੀ ਵੀ ਲੋੜ ਹੁੰਦੀ ਹੈ। ਸੋ ਜਿੰਕ ਸਲਫੇਟ 20 ਕਿਲੋ ਪੋਟਾਸ਼, ਅਤੇ ਰਿਕਮੈਂਡ ਕੀਤੀ ਵੀ ਜਿਹੜੀ ਆ ਫਾਸਫੋਰਸ 27 ਕਿਲੋ, ਉਹ ਆਪਾਂ ਬਿਜਾਈ ਦੇ ਦੌਰਾਨ ਹੀ ਪਾ ਦੇਣੀ ਆ ਨਾਲ ਹੀ। ਉਦੋਂ ਬਾਅਦ ਆਪਣੇ ਕੋਲ ਬਚਦੀ ਆ 90 ਕਿਲੋ ਯੂਰੀਆ। ਸੋ ਭਾਰੇ ਵਾਹਣਾਂ ਵਾਲੇ ਕਿਸਾਨ ਕੀ ਕਰ ਸਕਦੇ ਆ ਕਿ ਪਹਿਲਾਂ ਪਾਣੀ ਲਾਉਣ ਲੱਗੇ ਅੱਧੀ ਯੂਰੀਆ, ਅਤੇ ਜਦੋਂ ਤੁਹਾਡਾ ਜਿਵੇਂ 673-65 ਦਿਨਾਂ ਦੇ ਫਲਾਕਾ ਚੱਕਦਾ ਅਤੇ ਅੱਧੀ ਯੂਰੀਆ ਉਸ ਸਮੇਂ 'ਤੇ ਪਾ ਕੇ ਆਪਾਂ ਇਹਨੂੰ ਮੁਕੰਮਲ ਕਰ ਸਕਦੇ ਹਾਂ। ਇਦੋਂ ਬਾਅਦ ਜਿਹੜਾ ਕੁਛ ਘਾਟ ਦੀਆਂ ਨਿਸ਼ਾਨੀਆਂ ਆ ਜਾਂਦੀਆਂ, ਜਿਨ੍ਹਾਂ ਦੇ ਵਿੱਚ ਜੇ ਨਾਈਟ੍ਰੋਜਨ ਦੀ ਘਾਟ ਹੋਵੇ ਤਾਂ ਜਿਹੜੇ ਪੁਰਾਣੇ ਪੱਤੇ ਆ ਉਹ ਤੁਹਾਡੇ ਪੀਲੇ ਪੈਂਦੇ ਆ। ਪੁਰਾਣੇ ਪੱਤੇ ਜਦੋਂ ਪੀਲੇ ਪੈਣ ਅਤੇ ਪੱਤੇ ਦਾ ਸਾਈਜ਼ ਛੋਟਾ ਰਹਿ ਜੇ ਉਦੋਂ ਪਤਾ ਲੱਗ ਜਾਂਦਾ ਕਿ ਨਾਈਟ੍ਰੋਜਨ ਦੀ ਘਾਟ ਆ ਗਈ। ਇਸੇ ਤਰ੍ਹਾਂ ਫਾਸਫੋਰਸ ਦੀ ਘਾਟ, ਫਾਸਫੋਰਸ ਦੀ ਘਾਟ ਦੀਆਂ ਨਿਸ਼ਾਨੀਆਂ ਬਹੁਤ ਘੱਟ ਖੇਤਾਂ 'ਚ ਦਿਸਦੀਆਂ, ਪਰ ਜੇ ਪੱਤਾ ਸਾਈਡਾਂ ਤੋਂ ਜਾਮਣੀ ਭਾਅ ਮਾਰਦਾ ਪੁਰਾਣਾ ਪੱਤਾ ਤਾਂ ਫਿਰ ਉਹ ਫਾਸਫੋਰਸ ਦੀ ਘਾਟ ਆ ਗਈ। ਜੇ ਨਵੇਂ ਪੱਤੇ ਨਿਕਲਦੇ ਰੇਤਲੀਆਂ ਜ਼ਮੀਨਾਂ ਦੇ ਵਿੱਚ ਪੀਲੀ ਭਾਅ ਮਾਰਦੇ ਆ ਤਾਂ ਉਹ ਲੋਹੇ ਦੀ ਘਾਟ ਆ ਗਈ। ਅਤੇ ਜੇ ਤੁਹਾਡਾ ਪੱਤਾ ਉਹਦੀਆਂ ਨਾੜਾਂ ਹਰੀਆਂ ਅਤੇ ਲਾਲੀ ਦੀ ਭਾਅ ਮਾਰਨ ਲੱਗ ਗਿਆ ਤਾਂ ਮੈਗਨੀਸ਼ੀਅਮ ਸਲਫੇਟ ਤੱਤ ਦੀ ਘਾਟ ਆ ਗਈ। ਨਾੜਾਂ ਹਰੀਆਂ ਇਸ ਤਰ੍ਹਾਂ ਦਾ ਪੱਤਾ ਹੀ ਹੁੰਦਾ, ਨਾੜਾਂ ਹਰੀਆਂ ਅਤੇ ਵਿਚਾਲੜਾ ਜਿਹੜਾ ਥਾਂ ਉਹ ਸਾਰਾ ਲਾਲ ਹੋ ਗਿਆ ਅਤੇ ਫਿਰ ਮੈਗਨੀਸ਼ੀਅਮ ਤੱਤ ਦੀ ਘਾਟ ਆ ਗਈ ਉਹਦੇ ਵਿੱਚ। ਸੋ ਜਿਹੜੀ 13-0-45 ਦੀਆਂ ਸਪਰੇਆਂ ਅਸੀਂ ਤੁਹਾਨੂੰ 4 ਰਿਕਮੈਂਡ ਕਰਦੇ ਹਾਂ, 2 ਕਿਲੋ 13-0-45 ਪੋਟਾਸ਼ੀਅਮ ਨਾਈਟ੍ਰੇਟ, ਉਹ ਅਸੀਂ ਤੁਹਾਨੂੰ ਜਿਹੜੀਆਂ ਰਿਕਮੈਂਡ ਕਰਦੇ ਹਾਂ ਉਹ ਬਹੁਤ ਜ਼ਰੂਰੀ ਹੈ ਸਪਰੇਅ ਕਰਨੀ ਅਤੇ ਕਿਹੜੇ ਸਮੇਂ 'ਤੇ ਕਰਨੀ ਆ। ਸ਼ੁਰੂ ਦੇ ਵਿੱਚ ਕਈ ਕਿਸਾਨ ਜਦੋਂ ਨਰਮਾ ਤੁਹਾਡਾ ਚੂੰਡੀ ਚੱਕ ਹੈਗੀ ਆ ਬਣਦੀ ਆ, ਉਹਨੂੰ ਅਸੀਂ ਕਹਿ ਦਿੰਦੇ ਹਾਂ ਫਾਲਸ ਸਕੁਅਰ, ਜਦੋਂ ਚੂੰਡੀ ਬਣਦੀ ਆ ਫਾਲਸ ਸਕੁਅਰ ਤਾਂ ਕਹਿੰਦੇ ਹਾਂ ਕਿ ਸ਼ੁਰੂਆਤ ਵਾਲੀ ਚੂੰਡੀ ਕੁਛ ਡਿੱਗਦੀ ਆ, ਉਹ ਤਾਂ ਘਬਰਾਉਣ ਦੀ ਲੋੜ ਨਹੀਂ, ਸ਼ੁਰੂਆਤੀ ਜਿਹੜੀ ਚੂੰਡੀ ਬਣਦੀ ਆ। ਫਿਰ ਜਿਵੇਂ ਜਿਵੇਂ 45 ਦਿਨਾਂ 'ਤੇ ਆਊਗਾ ਨਰਮਾ ਫਿਰ ਜਿਹੜੀ ਚੂੰਡੀ ਬਣੂਗੀ ਉਹ ਤੁਹਾਡੀ ਨਹੀਂ ਡਿੱਗਦੀ। ਅਤੇ ਜਦੋਂ ਪਹਿਲਾ ਫਲਾਕਾ ਆਇਆ 65 ਦਿਨਾਂ ਦੇ ਉੱਤੇ, ਅਤੇ ਉਹ ਸਮੇਂ ਆਪਾਂ ਤੋਂ ਬਾਅਦ 65 ਦਿਨਾਂ 'ਤੇ ਵੀ 13-0-45 ਦੀ ਸਪਰੇਅ ਨਹੀਂ ਕਰਨੀ। 13-0-45 ਦੀ ਸਪਰੇਅ ਨੂੰ ਲੈ ਜਾਓ 75 ਤੋਂ 80 ਦਿਨਾਂ 'ਤੇ, 75 ਤੋਂ 80 ਦਿਨਾਂ 'ਤੇ 13-0-45 ਦੀ ਸਪਰੇਅ ਕਰਨੀ ਆ।
ਜਦੋਂ ਨਰਮੇ ਦੀ ਫਸਲ ਦੇ ਵਿੱਚ ਚਿੱਟੇ ਫੁੱਲਾਂ ਦੇ ਨਾਲ ਨਾਲ ਗੁਲਾਬੀ ਫੁੱਲ ਵੀ ਤੁਹਾਨੂੰ ਕੋਈ ਕੋਈ ਦਿਸਣ ਲੱਗ ਜੇ ਤਾਂ ਇੱਕ ਸਪਰੇਅ ਕਰਕੇ ਅਤੇ ਫਿਰ ਹਫ਼ਤੇ ਹਫ਼ਤੇ ਬਾਅਦ ਮੋੜੀ ਆਉਣੀਆਂ, ਚਾਰ ਸਪਰੇਆਂ ਕਰ ਦੇਣੀਆਂ। 2 ਕਿਲੋ 13.045 ₹100 ਕਿਲੋ ਮਿਲਦਾ ਅਤੇ 100 ਕੁ ਲੀਟਰ ਪਾਣੀ ਦੇ ਵਿੱਚ ਘੋਲ ਕੇ ਅਤੇ ਆਪਾਂ 13.045 ਦੀ ਸਪਰੇਅ ਕਰੀ ਜਾਣੀ। ਫਿਰ ਜਿਹੜਾ ਫਲਾਕੇ ਦੇ ਜੇ ਪੱਤੇ ਥੱਲੋਂ ਗੁਲਾਬੀ ਪੈਣੇ ਸ਼ੁਰੂ ਹੋ ਗਏ, ਜਿਵੇਂ ਨਰਮੇ ਵਾਲੇ ਕਿਸਾਨ ਕਈ ਬੈਠੇ ਆ ਥੱਲੋਂ ਗੁਲਾਬੀ ਭਾਅ ਮਾਰਨੇ ਸ਼ੁਰੂ ਕਰ ਗਏ, ਤਾਂ ਫਿਰ ਆਪਾਂ ਮੈਗਨੀਸ਼ੀਅਮ ਸਲਫੇਟ ਵੀ 1 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰੀ ਜਾਣੀ ਆ। ਸਪਰੇਅ ਨਰਮੇ 'ਤੇ ਕੋਈ ਵੀ ਕਰਨੀ ਆ। ਸੋ ਮੈਨੂੰ ਮੰਚ ਸੰਚਾਲਕ ਨੇ ਬੇਨਤੀ ਕਰੀ ਆ ਕਿ ਛੇਤੀ ਸਮਾਪਤ ਕਰਨ ਨੂੰ। ਸੋ ਮੈਂ ਇੱਕੋ ਹੀ ਗੱਲ ਕਹਿ ਕੇ ਹੁਣ ਸਮਾਪਤ ਕਰਦਾ ਕਿ ਨਰਮੇ 'ਤੇ ਜਿਹੜੀ ਕੋਈ ਵੀ ਸਪਰੇਅ ਕਰਨੀ ਆ ਉਹ ਪਹਿਲਾਂ ਤਾਂ ਹੈ ਕਿ ਥੱਲੋਂ ਲੈ ਕੇ ਅਤੇ ਉੱਪਰ ਤਾਂ ਹੀ ਸਪਰੇਅ ਮਾਰੋ। ਨਰਮੇ ਦੇ ਬੂਟੇ ਵਿਰਲੇ ਕਰੋ, ਸੰਘਣਾ ਬੀਟੀ ਨਰਮਾ ਨਹੀਂ ਕਾਮਯਾਬ, ਵਿਰਲਾ ਕਾਮਯਾਬ ਆ। ਅਤੇ ਖਾਸ ਕਰਕੇ ਜਿਹੜੀ ਸਪਰੇਅ ਕਰਨੀ ਉਹ ਬੂਟੇ ਨੂੰ ਨਵਾਉਣਾ ਨਹੀਂ ਗਾ ਕਿ ਤੌਂਕੇ ਥੱਲੇ ਡਿੱਗੀ ਜਾਣ, ਬਰੀਕ ਫੁਹਾਰਾ ਹੋਣਾ ਚਾਹੀਦਾ, ਭਾਵੇਂ ਸਾਰੇ ਪੱਤਿਆਂ ਦੇ ਪਰ ਤੌਂਕੇ ਬਣ ਕੇ ਥੱਲੇ ਨਾ ਡਿੱਗੇ, ਡਰੋਪਲੈਟ ਨਾ ਬਣਨ। ਕੁਝ ਖੇਤਾਂ ਦੇ ਵਿੱਚ ਨਰਮੇ ਦਾ ਕੱਦ 7-8 ਫੁੱਟ ਤਾਂ ਹੀ ਜਾਵੜਦਾ, ਉਹ ਉਹਨਾਂ ਨੂੰ ਪਤਾ ਜ਼ਿਮੀਂਦਾਰਾਂ ਨੂੰ ਸਾਡੇ ਕਿਹੜੇ ਵਾਹਣ ਆ ਜਿੱਥੇ 7-8 ਫੁੱਟ 'ਚ ਜਾਵੜਦਾ। ਜਦੋਂ ਨਰਮਾ ਤੁਹਾਡਾ 5 ਫੁੱਟ 'ਤੇ ਜਾਵੜਿਆ, ਤੁਸੀਂ ਜੇ ਉਦੋਂ ਪੁੱਛੋਗੇ ਉਦੋਂ ਉਹਨੇ ਨਹੀਂ ਕੰਟਰੋਲ ਹੋਣਾ ਕੱਦ ਨੇ। ਜੇ ਜਦੋਂ 65 ਦਿਨਾਂ ਦਾ ਨਰਮਾ ਤੁਹਾਡਾ 2.5 ਮਹੀਨੇ ਦਾ ਨਰਮਾ, ਉਹ ਸਮੇਂ ਦੇ ਉੱਤੇ ਜੇ ਤੁਸੀਂ ਚਮਤਕਾਰ ਦਵਾਈ ਮੈਪੀ ਕਲੋਰਾਈਡ, ਜਿਹਦੇ ਵਿੱਚ ਮੈਪੀ ਕੁਆਡ ਕਲੋਰਾਈਡ 5% ਸਾਲਟ ਵਾਲੀ ਚਮਤਕਾਰ ਦਵਾਈ 300 ml ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰਾਂਗੇ, ਤਾਂ ਨਰਮੇ ਦਾ ਕੱਦ ਖੜ ਜੂਗਾ, ਇੰਟਰਨੋਡ ਡਿਸਟੈਂਸ ਘੱਟ ਜੂਗਾ, ਟੀਂਡੇ ਵੱਧ ਚੱਕੂਗਾ, ਅਤੇ ਜਿਹੜਾ ਅਗੇਤਾ ਤੁਹਾਡਾ ਉਹਦੇ ਵਿੱਚ ਹੈਗਾ ਮਚਿਓਰਿੰਗ ਆਊਗੀ। ਆਖਰੀ ਬੇਨਤੀ ਆ ਨਦੀਨ ਕੰਟਰੋਲਾਂ ਦੇ ਸੰਬੰਧ ਦੇ ਵਿੱਚ। ਸੋ ਨਦੀਨ ਕੰਟਰੋਲ ਕਰਨ ਦੇ ਵਿੱਚ ਜਿਹੜੇ ਕਿਸਾਨ ਸ਼ੁਰੂਆਤ ਦੇ ਵਿੱਚ ਸਟੰਪ ਦੀ ਸਪਰੇਅ ਕਰਦੇ ਆ, ਉਹਨਾਂ ਵਾਸਤੇ ਬੇਨਤੀ ਆ ਵੀ ਜਦੋਂ ਆਪਾਂ ਨਰਮੇ ਦੀ ਬਿਜਾਈ ਕਰਦੇ ਹਾਂ ਉਦੋਂ ਲੋ ਤੇਜ਼ ਹੋਣ ਕਾਰਨ ਆਪਣੇ ਉਤਲੀ 2 ਸੈਂਟੀਮੀਟਰ ਤੈਅ ਸੁੱਕੀ ਹੁੰਦੀ ਆ, ਉਤਲੀ 2 ਸੈਂਟੀਮੀਟਰ ਜਿਹੜੀ ਤੈਅ ਆ ਮਿੱਟੀ ਦੀ ਉਹ ਸੁੱਕੀ ਹੁੰਦੀ ਆ। ਜਿਹੜਾ ਬੀਜ ਆ ਉਹ ਤੁਹਾਡਾ 4-5 ਸੈਂਟੀਮੀਟਰ 'ਤੇ ਪਿਆ ਹੁੰਦਾ, ਜਿਹੜੀ ਉਤਲੀ 2 ਸੈਂਟੀਮੀਟਰ ਤੈਅ ਸੁੱਕੀ ਆ ਉਹਦੇ 'ਚੋਂ ਹੀ ਨਦੀਨ ਨੇ ਉੱਗਣਾ। ਜਦੋਂ ਤੈਅ ਹੀ ਸੁੱਕ ਗਈ ਫਿਰ ਉਹ ਨਦੀਨ ਨਹੀਂ ਉੱਗੂਗਾ, ਤਾਂ ਕਰਕੇ ਜਿਹੜਾ ਪਹਿਲਾ ਪਾਣੀ ਜਦੋਂ ਆਪਾਂ ਲੈਂਦੇ ਹਾਂ ਉਦੋਂ ਬਾਅਦ ਨਦੀਨ ਉੱਗਦਾ ਨਰਮੇ 'ਚ, ਅਤੇ ਪਹਿਲਾ ਪਾਣੀ ਲਾਉਣ ਤੋਂ ਬਾਅਦ ਅੱਲੀ ਪੱਤਰ ਦੇ ਉੱਤੇ ਸਟੰਪ ਦਵਾਈ 1000 ਤੋਂ 1200 ml ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰ ਦਿਓ। ਜੇ ਨਰਮੇ 'ਤੇ ਵੀ ਪੈਂਦੀ ਆ ਤਾਂ ਉਹਦਾ ਕੋਈ ਹਰਜ ਨਹੀਂ ਗਾ, ਨਰਮੇ ਨੂੰ ਨਹੀਂ ਨੁਕਸਾਨ ਪਹੁੰਚਾਉਂਦੀ, ਅਤੇ ਜਦੋਂ ਉਹਦੀ ਸਪਰੇਅ ਹੋਊਗੀ ਤਾਂ ਜਿਹੜਾ ਉਤਲੀ 2 ਸੈਂਟੀਮੀਟਰ ਤਹਿ 'ਚੋਂ ਨਦੀਨ ਉੱਗਣਾ ਉਹ ਨਹੀਂ ਉੱਗੂਗਾ।